हेलो गाइस, वेलकम टू माय चैनल हर्षपाल व्लॉग्स। सो जिदा कि सारे ने पिछली वीडियो चो देखा सीगा कि मैं फ्रांस का वीज़ा अप्लाई किया सी ते वो मेरा लग चुका सी ते आज मैं हुन जा रहा वा। ते बाकी पिछलियां सारियां वीडियो मेरी हिंदी दे विच आ क्योंकि आई डोंट नो वाई कि मैं पहला हिंदी दे विच सारी स्टार्ट की, बट हुन जिदा कि सारे सबसक्राइबर मेरे पंजाबी आ, जिन्हें भी मैंने मैसेज आते इंस्टाग्राम से वो भी सारे पंजाबी ने, तो मैं ट्राई कर रहा कि हुन पंजाबी दे विच ही व्लॉग वगैरह वीडियोज़ जिन्हिया भी अपनी बनाऊँगा। तो मेरा सारा कुछ रेडी हो चुका है, तो बाकी जो जो भी इन्फॉर्मेशन होगी जरूरी जिन्हें भी सारे व्यू होगा मैं ट्राई करूँगा कि सारे तुम दिखावा। तो बाकी मेरा फस्ट टाइम यह व्लॉग आ, तो जो कोई उत्ते थले हो जाए तो देख लियो। हाँ दोस्तों, जो भी तुम ट्रैवल कर रहे हो तो याद रखियो जो भी लिक्विड वाली आइटम है इतने साढ़े कटवा देंगे, तो लिफाफे जहाँ लैके जा रहे हैं, तो बाकी उतने जाके दोबारा अंदर पा लाँगे ये चेक करा के, चेक सिक्योरिटी चेक जो हो गया। हाँ जी दोस्तों, आप चेकिंग वगैरह करा लिया, तो 2 मिनट लगे क्योंकि मैं ऑनलाइन अपना बोर्डिंग पास कर लिया सीगा अपना ऐप के, तो तुम भी ट्राई करो जो ऑनलाइन बंद है तो बना सकते। जी किवें हो जी सारे, आप पहुँच गए फ्रांस, तो इतने आपां काफ़ी लग गया टाइम, जिदा अद्धा घंटा तो अद्धा क घंटा लग ही गया क्योंकि इतने काफ़ी भीड़ सी, तो उत्थे तो चलो आपां इन्ना टाइम नहीं लगा। तो हुण आपां देखते हैं अपना होटल वल नूं जाने आ, ते हजे मैनूं पता नहीं पहला सिम लैनी पैनी बाहर जाके क्योंकि नैटवर्क है नहीं इत्थे, अपनी सिम चल नहीं रही, तो बाकी देखते हैं जाके। इमीग्रेशन जो भी कुछ नहीं पुछया, बस उन्होंने इन्ना ही पुछया भी हाँ जी की करन जा की करना है, वो दस्या भी हाँ जी घूमना है, बस ज़्यादा कुछ नहीं पूछा उन्होंने। हाँ जी किवें हो जी सारे, आप रेडी हो चुके हैं, तो कल रात काफ़ी टाइम हो गया है, लेट हो गया है, मैं 12 ही बज गए क्योंकि बड़ी परेशानी सी कि इतने सारी जो फ्रेंच आ लैंग्वेज इंग्लिश कोई बोलता नहीं, तो नैट भी नहीं चल रहा है मेरा, तो हूँ मैं सिम लैके हटिया तो हूँ नैट चलन लग गया, तो रात होटल ता नहीं दिखा सकिया भी नेरा बो ही सारे सुते पे थे, तो मैं शेयरिंग रूम ले आया, तो वो जिदा 10 बैड लगे थे तो काफ़ी वधिया सीगा। तुहानू मैं एक बार होटल भी दिखा दिना, आ अपना होटल आ, इहदा नाम हैगा जनरेटर, बहुत वधिया होटल आ, तो नाल एरिया भी बहुत वधिया आ, तो जिदा प्लेस सारिया लागे लागे आ। तो हुण आपां पहला कुछ खाने आ, तो फिर उस तो बाद आपां निकल जाना कि देखते हैं पहला एक आई थिंक लॉरे म्यूजियम ऐसा कुछ नाम आ, उत्थे जाना आपां पहला, बाकी तुहानू मैं दिखाउणा जाके। हाँ जी दोस्तों, आप आ चुके हैं मूज़ दे लॉरे जिहड़ा म्यूजियम आ, एक बार तुहानू दिखा दिंदे आ, देखो बैक साइड ते ये आ मेन, भीड़ भी काफ़ी है इत्थे, ते काफ़ी वड्डा है, बाकी अंदर जाके देखते की हिसाब किताब आ। टिकट इत्थों एंट्रेंस तो आई थिंक मिलती है, उत्थों जाके टिकट लवेंगे, तो बाकी अंदर जाके तुहानू दिखाउणा व्यू। हाँ जी वीर जी, आ अपनी हैगी इत्थे एंट्रेंस, तो बाकी अंदर जाके देखते कि अंदर जाके कहते लाइना लगिया, तो उतों टिकट वगैरह लेनी पैनी, भीड़ वाहवा है, तो टिकट लेने जाके अंदरों। ओ बल्ले, अच्छा तो वाहवा रौनक आ, आया दोस्तों देख लो की हिसाब किताब, म्यूजियम आए थे अंदर, हूँ टिकट लेनी पैनी है, देखदा लाइन वगैरह किधर लग रही है, वो तो फिर लाइन चला के टिकट वगैरह लेने हैं। काफी रौनक आ, आ सारी लाइन ही लगी है टिकट लैन की आई थिंक, बाकी मैं देखता शायद ऑनलाइन जो मिल जाए ऑनलाइन चेक कर लेना एक बार, नहीं तो लाइन च लगना पैना।
ਆਹ ਵਾਲੀ ਲਾਈਨ ਆ ਇੱਥੇ ਆਹ ਦੇਖੋ ਆਹ ਜਿਹੜੀ ਲਾਈਨ ਆ ਜਿੰਨੀ ਜਨਤਾ ਬੈਠੀ ਆ ਨਾ ਸਾਰੀ ਆਹ ਲਾਈਨ ਆ ਇਹਦੇ ਵਿੱਚ ਹੁਣ ਲੱਗਣਾ ਪੈਣਾ ਫਿਰ ਇਹਦੀ ਟਿਕਟ ਲੈਣ ਲਈ ਅਤੇ ਮੈਨੂੰ ਲੱਗ ਨਹੀਂ ਰਿਹਾ ਇੱਥੇ ਲੱਗਣਾ ਕਿਉਂਕਿ ਧੁੱਪ ਬਹੁਤ ਆ ਗਰਮੀ ਵੀ ਕਾਫੀ ਆ ਟੈਂਪਰੇਚਰ ਵੀ ਵਾਧੂ ਹੀ ਆ ਅਤੇ ਗਰਮੀ ਜ਼ਿਆਦਾ ਆ ਤਾਂ ਫਿਰ ਦੇਖਦੇ ਹੁਣ ਲੈ ਨਹੀਂ ਦਿੰਦਾ ਮੈਂ ਕਿਉਂਕਿ ਟਾਈਮ ਬਹੁਤ ਲੱਗ ਜਾਣਾ ਹਾਂਜੀ ਦੋਸਤੋ ਇੱਥੇ ਲਾਈਨ ਬਹੁਤ ਜ਼ਿਆਦਾ ਲੰਬੀ ਲੱਗੀ ਪਈ ਆ ਅਤੇ ਫਿਰ ਆਪਾਂ ਅੰਦਰ ਨਹੀਂ ਜਾ ਰਹੇ ਮਿਊਜ਼ੀਅਮ ਦੇ ਅਤੇ ਬਾਹਰੋਂ ਵਗੈਰਾ ਫੋਟੋਜ਼ ਵਗੈਰਾ ਕਲਿੱਕ ਕਰ ਲਈਆਂ ਆ ਅਤੇ ਹੁਣ ਇਹਦੇ ਮਿਊਜ਼ੀਅਮ ਦੇ ਨਾਲ ਦੇ ਓਪੋਜ਼ਿਟ ਸਾਈਡ 'ਤੇ ਨਾ ਤੁਹਾਨੂੰ ਇੱਥੇ ਦੇਖੂਗਾ ਝੂਲਾ ਜਿਹਾ ਇਹ ਅਤੇ ਇੱਧਰਲੀ ਸਾਈਡ ਕਹਿੰਦੇ ਘੁੰਮਣ ਵਾਲਾ ਏਰੀਆ ਹੈਗਾ ਆਪਾਂ ਇੱਧਰ ਘੁੰਮ ਦੇਖਦੇ ਜਾ ਕੇ ਕੀ ਹਿਸਾਬ ਕਿਤਾਬ ਵਾ ਅਤੇ ਜੇ ਕਿਸੇ ਨੇ ਵੀ ਇੱਧਰ ਅੰਦਰ ਜਾਣ ਦੀ ਟਿਕਟ ਲੈਣੀ ਪਹਿਲਾਂ ਹੀ ਔਨਲਾਈਨ ਲੈ ਕੇ ਆਇਓ ਅਤੇ ਆਪਾਂ ਇਹ ਗਲਤੀ ਕਰ ਲਈ ਕਿ ਆਪਾਂ ਔਨਲਾਈਨ ਲਈ ਨਹੀਂ ਹੈਗੀ ਅਤੇ ਉੱਦਾਂ ਵੀ ਜੇ ਤੁਸੀਂ ਟਿਕਟ ਵੀ ਲੈ ਲਈ ਤਾਂ ਵੀ ਇੱਥੇ ਬਹੁਤ ਟਾਈਮ ਲੱਗਣਾ ਜਿੱਦਾਂ ਨਾ ਕਾਫੀ ਬਹੁਤ ਜ਼ਿਆਦਾ ਭੀੜ ਆ ਅਤੇ ਖੁੱਲ੍ਹਾ ਟਾਈਮ ਕੱਢ ਕੇ ਆਇਓ ਅਤੇ ਬਾਕੀ ਉੱਧਰ ਹੁਣ ਆਪਾਂ ਜਾ ਕੇ ਦੇਖਦੇ ਕੀ ਹਿਸਾਬ ਕਿਤਾਬ ਆ ਅਤੇ ਮੈਂ ਦਿਖਾਉਂਦਾ ਤੁਹਾਨੂੰ ਉੱਥੇ ਜਾ ਕੇ ਹਾਂਜੀ ਦੋਸਤੋ ਇੱਥੇ ਝੂਲੇ ਵੀ ਹੈਗੇ ਆ ਬਾਕੀ ਜੇ ਕਿਸੇ ਨੇ ਲੰਡਨ ਆਈ ਦੇ ਵਿੱਚ ਨਹੀਂ ਲਿਆ ਆ ਤਾਂ ਇੱਧਰ ਆ ਕੇ ਲੈ ਸਕਦੇ ਵੀ ਕਾਫੀ ਹਾਈਟ ਹੈਗੀ ਆ ਅਤੇ ਕਾਫੀ ਨਾਲ ਵਧੀਆ ਆ ਜਿਹਨਾਂ ਨੂੰ ਥੋੜ੍ਹਾ ਜਿਹਾ ਐਡਵੈਂਚਰ ਦਾ ਹੈਗਾ ਉਹ ਕਰ ਸਕਦੇ ਨੇ ਆ ਕੇ ਬਾਕੀ ਜਾ ਕੇ ਪੁੱਛਦੇ ਹਾਂ ਕੀ ਟਿਕਟ ਆ ਇੰਨੀ ਕਿੰਨੀ ਕੁ ਹੈਗੀ ਇਹਨਾਂ ਦੀ ਟਿਕਟ ਜਿਹਦੇ ਜਾ ਕੇ ਕੀ ਕਹਿੰਦੇ ਆ ਜੇ ਤਾਂ ਭੀੜ ਘੱਟ ਹੋਈ ਫਿਰ ਤਾਂ ਟਰਾਈ ਕਰਾਂਗੇ ਜ਼ਰੂਰ ਜੇ ਤਾਂ ਭੀੜ ਹੋਈ ਫਿਰ ਤਾਂ ਮੁਸ਼ਕਲ ਆ ਟਾਈਮ ਅੱਗੇ ਘੱਟ ਆਪਣੇ ਕੋਲ ਬਾਕੀ ਹੋਰ ਵੀ ਹੈਗੀ ਆ ਇੱਕ ਆਹ ਨਿਆਣਿਆਂ ਲਈ ਆ ਅਤੇ ਆਹ ਆਪਣੇ ਵੱਡਿਆਂ ਲਈ ਆ ਨਿਆਣੇ ਵੀ ਭਾਵੇਂ ਨਾਲ ਹੀ ਲੈ ਜਾਓ ਅਤੇ ਫਾਇਰਿੰਗ ਵੀ ਜੇ ਕਿਸੇ ਨੂੰ ਕਰਨ ਦਾ ਚਾਅ ਆ ਤਾਂ ਆਪ ਫਾਇਰਿੰਗ ਵੀ ਕਰ ਸਕਦੇ ਆ ਅਤੇ ਬਾਕੀ ਆਹ ਵੀ ਆ ਜੇ ਟਿਕਟ ਤਾਂ ਦੇਖਦੇ ਹਾਂ ਪੁੱਛ ਕੇ ਕਿੱਥੋਂ ਕੀ ਹਿਸਾਬ ਆ ਇਹਦਾ ਆਈ ਥਿੰਕ ਉੱਧਰ ਆ ਟਿਕਟ ਇਹਦੀ ਜਾ ਕੇ ਪੁੱਛਦੇ ਹਾਂ ਜਾ ਕੇ ਪੁੱਛਦੇ ਹਾਂ ਕੀ ਹਿਸਾਬ ਆ €7 ਹਾਂਜੀ ਜੀ ਆਪਾਂ ਟਿਕਟ ਲੈ ਲਈ ਆਹ ਵਾਲੇ ਝੂਟੇ ਦੀ ਅਤੇ €7 ਦੀ ਆਈ ਹੈ ਅਤੇ ਐਂਟਰੈਂਸ ਇੱਧਰੋਂ ਆ ਬਾਕੀ ਦੇਖਦੇ ਕੀ ਹਿਸਾਬ ਕਿਤਾਬ ਆ ਇੱਥੇ ਆ ਕੇ ਮਿਲਣੀ ਆਪਾਂ ਬਹਿ ਚੁੱਕੇ ਹਾਂ ਅਤੇ ਆਹ ਲੋਕ ਇੱਕ ਹੈਗਾ ਲੱਗਾ ਆਹ ਲਾ ਕੇ ਬਸ ਹੀ ਇੱਕ ਲੋਕ ਆ ਅਤੇ ਬਹੁਤ ਵਧੀਆ ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਆ ਟਰਾਈ ਕਰੂੰਗਾ ਜੇ ਵੀਡੀਓ ਬਣ ਜਾਵੇ ਤਾਂ ਠੀਕ ਆ ਅਤੇ ਫਿਲਹਾਲ ਤਾਂ ਇਕੱਲਾ ਹੀ ਹਾਂ ਮੈਂ ਹਾਂਜੀ ਦੋਸਤੋ ਸ਼ੁਰੂ ਹੋ ਗਿਆ ਆ ਬਾਕੀ ਹਾਈਟ 'ਤੇ ਜਾ ਰਹੇ ਹਾਂ ਅਤੇ ਦੇਖਦੇ ਬਣਦੀ ਕਿ ਨਹੀਂ ਵੀਡੀਓ ਵਾਓ ਹਾਈਟ ਤਾਂ ਵਾਹਵਾ ਹੈਗੀ ਆ ਵੈਸੇ ਨਾਈਸ ਵਧੀਆ ਵਿਊ ਆ ਜਿਨ੍ਹਾਂ ਨੂੰ ਤਾਂ ਡਰ ਲੱਗਦਾ ਹਾਈਟ ਤੋਂ ਨਾ ਲਿਓ ਬਾਕੀ ਜਿਨ੍ਹਾਂ ਨੂੰ ਤਾਂ ਚਾਅ ਹੈਗਾ ਆ ਜਿਹੜੇ ਐਡਵੈਂਚਰ ਕਰਨਾ ਚਾਹੁੰਦੇ ਉਹ ਕਰ ਸਕਦੇ ਬਹੁਤ ਵਧੀਆ ਐਕਸਪੀਰੀਅੰਸ ਆ ਤੁਸੀਂ ਦੇਖ ਸਕਦੇ ਹੋ ਆਈਫਿਲ ਟਾਵਰ ਵੀ ਇੱਥੋਂ ਦਿਖ ਰਿਹਾ ਬਾਕੀ ਆਪਾਂ ਉੱਥੇ ਵੀ ਜਾਵਾਂਗੇ ਆਹ ਦੇਖੋ ਗਾਈਜ਼ ਆਪਾਂ ਲੈ ਲਿਆ ਆ ਝੂਟਾ ਵਧੀਆ ਸੀਗਾ ਠੀਕ ਸੀਗਾ ਕੋਈ ਜ਼ਿਆਦਾ ਮਤਲਬ ਜ਼ਿਆਦਾ ਨਹੀਂ ਹੈਗਾ ਡਰ ਨਹੀਂ ਅਤੇ ਲੈ ਸਕਦੇ ਹਾਂ ਤੁਸੀਂ ਅਤੇ ਹੋਰ ਵੀ ਜਿਹੜਾ ਡਰਾਵਨਾ ਹੈਗਾ ਉਹ ਮੈਂ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਹੈਗਾ ਆ ਅਤੇ ਬਹੁਤ ਵਧੀਆ ਆ ਉਹ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਬਾਕੀ
ਖਾਣ ਪੀਣ ਦੀ ਆਈਟਮਾਂ ਵੀ ਕਾਫੀ ਇੱਥੇ ਤੇ ਜਿਹਨੇ ਖਾਣਾ ਖਾ ਸਕਦੇ ਕੋਈ ਚੱਕਰ ਨਹੀਂ ਨੋਨ ਵੈਜ ਆਈਟਮਸ ਜ਼ਿਆਦਾ ਹੈ ਇੱਥੇ ਅਤੇ ਬਾਕੀ ਆ ਤੁਹਾਨੂੰ ਦਿਖਾਉਣਾ ਨਿਆਣਿਆਂ ਦੀਆਂ ਆਈਟਮਾਂ ਜ਼ਿਆਦੀਆਂ ਜਿੱਦਾਂ ਗੇਮਸ ਵਗੈਰਾ ਖੇਡਣ ਲਈ ਆਹ ਸਭ ਤੋਂ ਛੋਟੇ ਬੱਚਿਆਂ ਲਈ ਉਹ ਸਾਹਮਣੇ ਦਿਖ ਰਿਹਾ ਉਹ ਭਲਾ ਉਹ ਡਰਾਵਣਾ ਜ਼ਿਆਦਾ ਅਤੇ ਮੈਂ ਤਾਂ ਲੈਣਾ ਨਹੀਂ ਕਿਉਂਕਿ ਹੁਣ ਰੋਟੀ ਪਾਣੀ ਖਾਧਾ ਆ ਅਤੇ ਸਾਰਾ ਨਿਕਲਿਆ ਨਾ ਜੇ ਲੈ ਲਿਆ ਆਪਾਂ ਤਾਂ ਕਰਕੇ ਫਿਰ ਅਵੋਇਡ ਹੀ ਕਰਨਾ ਇਹ ਆਈ ਥਿੰਕ ਪਜ਼ਲ ਟਾਈਪ ਆ ਕੁਛ ਨਿਆਣਿਆਂ ਲਈ ਆ ਵੀ ਨਿਆਣਿਆਂ ਲਈ ਆ ਨਹੀਂ ਸਿਆਣੇ ਵੀ ਹੈਗੇ ਵਿੱਚ ਨਹੀਂ ਅੱਛਾ ਨਿਆਣੇ ਹੀ ਆ ਵੀ ਹੈਗਾ ਆ ਵਾਓ ਸਾਹਮਣੇ ਦੇਖੋ ਇਹ ਆ ਜ਼ਿਆਦਾ ਡਰਾਵਣਾ ਜਿਹੜਾ ਹੈਗਾ ਕੋਈ ਐਡਵੈਂਚਰ ਕਰਨ ਵਾਲਾ ਇੱਧਰ ਆਹ ਜ਼ਰੂਰ ਟਰਾਈ ਕਰਿਓ ਹੁਣ ਜੇ ਉਹ ਟਰਾਈ ਕਰਨਾ ਸਾਰਾ ਸਮਾਨ ਸਮੂਨ ਲਾਹ ਕੇ ਜਾਣਾ ਪੈਣਾ ਕਿਉਂਕਿ ਉਹ ਪੁੱਠਾ ਸਿੱਧਾ ਹੁੰਦਾ ਪਿਆ ਆਪਣੇ ਕੋਲ ਕੋਈ ਬੰਦਾ ਹੈ ਨਹੀਂ ਜਿਹਨੂੰ ਸਮਾਨ ਫੜਾ ਦੇਈਏ ਆਪਣਾ ਅਤੇ ਫਿਰ ਉੱਦਾਂ ਵੀ ਥੋੜ੍ਹਾ ਜਿਹਾ ਖਾਧਾ ਪੀਤਾ ਆ ਤਾਂ ਮੁਸ਼ਕਲ ਹੀ ਆ ਇਹ ਲੈ ਨਹੀਂ ਹੁੰਦਾ ਬਾਕੀ ਆਹ ਵੀ ਟਰਾਈ ਕਰ ਸਕਦੇ ਹਾਂ ਟਿਕਟ ਜ਼ਿਆਦਾ ਨਹੀਂ ਹੈਗੀ ਇੱਥੇ ਸਾਰੀ ਇੰਨੀ ਜ਼ਿਆਦਾ ਨਹੀਂ ਹੈਗੀ 7-8-10 ਯੂਰੋ ਆ ਇੱਦਾਂ 15 ਯੂਰੋ ਮੈਕਸੀਮਮ ਜ਼ਿਆਦਾ ਨਹੀਂ ਹੈਗੀਆਂ ਅਤੇ ਕੋਈ ਵੱਡੀ ਗੱਲ ਨਹੀਂ ਆ ਟਰਾਈ ਕਰ ਸਕਦੇ ਆਪਾਂ ਹਰ ਕੁਝ ਜੋ ਜੋ ਤੁਹਾਨੂੰ ਵਧੀਆ ਲੱਗਦਾ ਅਤੇ ਨਿਆਣਿਆਂ ਲਈ ਬਹੁਤ ਚੀਜ਼ਾਂ ਹੈਗੀਆਂ ਜਿੱਦਾਂ ਵੀ ਨਿਆਣਿਆਂ ਵਾਲਾ ਝੂਟਾ ਲਾਗਿਓ ਤਾਂ ਯਾਰ ਕਾਫੀ ਲੰਬਾ ਆ ਬਹੁਤ ਉੱਚਾ ਹੈ ਇਹ ਕਾਫੀ ਇਸ ਕੀ ਆ ਕਰੋ ਕਰ ਸਕਦੇ ਜਿਹੜੇ ਕਰ ਸਕਦੇ ਨੇ ਬਾਕੀ ਟਿਕਟ ਜਾ ਕੇ ਦੇਖਦੇ ਕੀ ਹੈ ਕਿੰਨੀ ਹੈ ਇਹਦੀ ਕੋਲ ਆਈ ਥਿੰਕ ਮਹਿੰਗਾ ਹੋਊਗਾ 15 ਯੂਰੋ ਹਾਂਜੀ ਆਹ ਦੇਖ ਸਕਦੇ ਤੁਸੀਂ 20 VIP ਲਈ ਆ 15 ਯੂਰੋ ਨੋਰਮਲ ਆ ਪਤਾ ਨਹੀਂ ਕੀ ਹਿਸਾਬ ਆ VIP ਦਾ ਖੈਰ ਆਪਾਂ ਨੂੰ ਕੀ ਫਾਇਦਾ ਆਪਾਂ ਦੀ ਲੋੜ ਨਹੀਂ ਬਾਕੀ ਦੇਖਦੇ ਅੱਗੇ ਜਾ ਕੇ ਬਾਕੀ ਜੇ ਕਿਸੇ ਨੇ ਟੋਇਲਟ ਜਾਣਾ ਜਾ ਸਕਦੇ ਨੇ 1 ਪਾਉਂਡ ਦੇ ਵਿੱਚ 1 ਯੂਰੋ ਦੇ ਵਿੱਚ ਸਟਾਰਟ ਹੋਣ ਲੱਗਾ ਹੋ ਗਿਆ ਉਹ ਭਾਈ ਉਹ ਫਾਸਟ ਆ ਕਾਫੀ ਉਹ ਤੁਹਾਡੀ ਵੀਡੀਓ 'ਚ ਲੱਗਦਾ ਸੌਖਾ ਪਰ ਲੱਗਦਾ ਨਹੀਂ ਇਹ ਕਾਫੀ ਹੈਗਾ ਆ ਉਹ ਭਾਈ ਮੇਰੇ ਨਾਲ ਹੁੰਦਾ ਫਿਰ ਮੈਂ ਭਾਵੇਂ ਲੈ ਲੈਂਦਾ ਬਾਈ ਇਕੱਲੇ ਨੂੰ ਹੌਸਲਾ ਨਹੀਂ ਪੈ ਰਿਹਾ ਲੈਣ ਦਾ ਬਾਈ ਇੱਕ ਗੱਲ ਇੱਥੇ ਦੇਖ ਲਈ ਮੈਂ ਇਕੱਲੇ ਨਾ ਆਇਓ ਯਾਰ ਫੋਟੋ ਖਿੱਚਣ ਨੂੰ ਕੋਈ ਹੈ ਨਹੀਂ ਇੱਥੇ ਪਲੇਸਿਸ ਇੰਨੀਆਂ ਨਾ ਫੋਟੋ ਖਿਚਾਉਣ ਲਈ ਬਹੁਤ ਜ਼ਿਆਦਾ ਆ ਅਤੇ ਕੋਈ ਖਿੱਚਣ ਵਾਲਾ ਹੈ ਨਹੀਂ ਅਤੇ ਉੱਦਾਂ ਵੀ ਜੇ ਕਿ ਜਿਹਨਾਂ ਨਾਲ ਹੋਵੇ ਤਾਂ ਤੁਹਾਨੂੰ ਥੋੜ੍ਹਾ ਹੌਸਲਾ ਹੁੰਦਾ ਇਕੱਲਾ ਬੰਦਾ ਬੋਰ ਹੁੰਦਾ ਯਾਰ ਤਾਂ ਦੇਖ ਲਓ ਜਿੰਨੇ ਵੀ ਹੋਣਾ 2 ਜਣੇ ਆਏ ਉਹ ਘੱਟੋ ਘੱਟ ਵੀ ਤਾਂ ਵਧੀਆ ਆ ਬਾਕੀ ਦੋਸਤੋ ਇੱਥੇ ਕਲਾਕਾਰੀ ਵੀ ਕੀਤੀ ਹੋਈ ਆ ਬਾਕੀ ਆਪਾਂ ਨੂੰ ਤਾਂ ਇਸ ਦਾ ਮਤਲਬ ਪਤਾ ਨਹੀਂ ਲੇਕਿਨ ਕਾਫੀ ਵਧੀਆ ਕੀਤੀ ਹੋਈ ਆ ਉਹ
उस तो आप इधरों तुर के आए हैं तो काफ़ी दूर मतलब तुर के सही आना, बाकी मैट्रो मुट्रो ना लियो क्योंकि जो भी तुम आओगे व्यू बहुत वधिया तो नाल ठंडा मौसम इदा उदा गर्मी बड़ी हैगी। आप इधर हूँ इधर नूं जाना, इधर अपना एक हैगा आ आर्क दे कुछ समथिंग लाइक हैगा उत्थे आप जाना हूँ। इधर देर जाके की हिसाब आ हाँ जी दोस्तों, आप 30-40 मिनट तुर के उधरों तो आ गए हैं। इधर सीधा ही आ रास्ता, कोई मतलब परेशानी वाली गल नहीं है क्योंकि लोग बहुत भीड़ बहुत इधर आते उधर देख के तुम भी आई जायो। तो आप पहुँच गए हैं, आई थिंक ये उपर भी लोग काफ़ी जाते हैं, शायद टिकट टुकट लगती होनी है, तुम देख सकते हो काफ़ी ऊँचाई आ। तो नाली शुगर है, मौसम वधिया होया, धुप बहुत सी, पहले गर्मी बहुत सी, हूँ तो धुप बदल बदल जे निकले आ, बाकी जाके देखते हैं की टिकट का हिसाब आ। तो जे तो ठीक लगा भीड़ भूड़ ना हुई फिर तो जावे जरूर उपर देख के आवेंगे की माहौल आ, नहीं तो बाकी उदा फोटोज वगैरह क्लिक करवा के तो फिर अगे वधदे आ। इत्थे भी भीड़ काफ़ी उदा फोटोज दे विच तां काफ़ी छोटा लग रहा देखने, पर कोलो तो काफ़ी वड्डा है, जिदा काफ़ी ऊंचाई हैगी आ। फिर बहुत काफ़ी वधिया बनाया, डिजाइन भी बहुत वधिया आ, आई थिंक पुराना भी काफ़ी होना है, बाकी देखते हैं इतने की आओ। बाकी इतने टिकट का मैं पुछता अंदर जाके कितों पता लगता उत्ते जाने की टिकट का। हाँ जी दोस्तों, आप तो हूँ कवर कर लिया आ अपना जोड़ा तू दिखाया, हूँ आप चलिए आईफिल टावर वालू, तो बाकी देखते उत्थे जाके की हिसाब किताब वा। मौसम भी हूँ ठीक हो गया, पहला तो गर्मी काफ़ी सी, हूँ तो मौसम वधिया हो गया, बाकी जाके तुर के जाने क्योंकि 20 मिनट का रास्ता आ आई थिंक, बाकी जाके देखते दे कितना टाइम लगता, तो अपने को काफ़ी टाइम हैगा इस करके मैं तुर के जा रहा, अदरवाइज मेरे तो टिकट भी हैगी मेट्रो की, पर फिर भी मैं तुर के जा रहा, बाकी देखते हैं। हाँ जी दोस्तों, आप पहुँच गए आईफिल टावर, तो तुम दिखा दें, देखो ये अपना आईफिल टावर व्यू तो वधिया, शुगर आ कि धुप थोड़ी हट गई है तो वधिया व्यू आ, बाकी आ भी आप देखते हैं जो टाइम लगता तो आप रिवर क्रूज भी करा, वो सारा ये घुमाओगे, बाकी फिलहाल कोल भी जाके देखते कि हिसाब आ, शायद ये उत्ते भी जाते हैं लिफ्ट नाल, वो भी आप देखते हैं, तो बाकी फोटो फोटो वगैरह खिचा के देखते, बाकी जो भी यदि फीस वगैरह होगी अपन टिकट वगैरह वो मैं तुम्हें दसदा थोड़ी देर तक। एक होर तुम चीज़ दिखा देना, जो ब्रिज है ना इतने, आ देखो लोग सारे अपने अपने नाम जोड़े अपने लव के नाल लिख के जाते हैं, डेट डूट लिखते हैं, बाकी जो तुम भी आने ताले तुले लै आओ अपना लिख के बन दौ जिन्हें जिन्हें तुम चाहते हो जी, तो अपने को हूँ तला है नहीं तो आप भी बन देना ही किसी का ना लिख के, चलो खैर कोई गल नहीं, बाकी तुम भी जे आ रहे हो तो देख लो जो ताकि इच्छा हैगी तुम अपना तला इतने ला के जा सकते हो, अपनी अपनी इच्छा होंगी हर एक की, तो बाकी फोटो फोटो आप इतों खिचा ली है किसी कह के, तो बाकी अगे जाके देखते। तो दोस्तों आ आईफिल टावर के नाल दी मार्केट आ, खाण पीन का समान भी आ, शॉपिंग का समान भी आ, तो आ वाली बहुत वधिया दुकान है, तो आ सामने तुम देख सकते हो इतने आप खादा बहुत वधिया टेस्टी सीगा, एक करी तुम इधर भी दिखा देना की हिसाब आ, मैं फर्स्ट टाइम ही आ रहा, पता नहीं की चीज़ आ, it's like a candy, it's made with egg white, it's like candy, yeah, it's made with egg white, honey and almond.
All our candies. All our candies. Yeah, yeah, it's all the same. Different flavor, but it's nougat. Okay, all sariya candies are different, different flavor. Swad aada. But I already hun kha chuke ha, ta ted full apna. Different, different market. ਚੀਜ਼ੇ ਇੱਦਾਂ ਇੱਦਾਂ ਸੀਗੀਆਂ, ਆਪਾਂ ਨੂੰ ਕੁਛ ਪਤਾ ਹੀ ਨਹੀਂ ਕਈ ਚੀਜ਼ਾਂ ਦਾ ਤੇ। ਬਾਕੀ ਜੇ ਕਿਸੇ ਨੇ ਲੈਣੀਆਂ ਪੈਰਿਸ ਦੀ ਟੀ ਸ਼ਰਟਸ ਵਗੈਰਾ ਤਾਂ ਉਹ ਲੈ ਸਕਦੇ ਨੇ, ਬੈਗ ਵਗੈਰਾ ਵੀ, ਟੋਪੀ, ਕੈਪਸ ਵਗੈਰਾ ਜੀ, ਅਤੇ ਲੋਕਟ ਵਗੈਰਾ ਵੀ ਲੈ ਸਕਦੇ ਆਪਾਂ। ਬਾਕੀ ਆਹ ਦੇਖ ਲਓ ਆਈਫਲ ਟਾਵਰ, ਅਤੇ ਹੁਣ ਇਹਦੀ ਆਪਾਂ ਇੱਥੇ ਵੀ ਫੋਟੋਆਂ ਖਿੱਚ ਕੇ, ਅਤੇ ਹੁਣ ਇਸ ਤੋਂ ਬਾਅਦ ਆਪਾਂ ਰਿਵਰ ਕਰੂਜ਼ ਕਰਨੀ ਹੈ, ਦੇਖਦੇ ਉੱਥੇ ਕੀ ਹਿਸਾਬ ਕਿਤਾਬ, ਭੀੜ ਨਾ ਹੋਵੇ ਜ਼ਿਆਦਾ। ਅਤੇ ਇੱਕ ਵਾਰੀ ਦੁਬਾਰਾ ਰਾਤ ਨੂੰ ਫਿਰ ਆਵਾਂਗੇ ਇੱਥੇ ਆਈਫਲ ਟਾਵਰ, ਫੋਟੋਜ਼ ਵਗੈਰਾ ਰਾਤ ਨੂੰ ਵਧੀਆ ਹੁੰਦੀਆਂ। ਹਾਂਜੀ ਆਹ ਦੇਖ ਲਓ ਦੋਸਤੋ, ਇੱਧਰੋਂ ਲਿਫਟ ਜਾ ਰਹੀ ਆ, ਅਤੇ ਇੱਧਰੋਂ ਆਪਾਂ ਪੌੜੀ, ਉਹ ਵੀ ਲਿਫਟ ਜਾ ਰਹੀ ਉਹ ਦੇਖੋ ਆਹ ਜਿਹੜੀ, ਅਤੇ ਬਾਕੀ ਉੱਧਰੋਂ ਪੌੜੀਆਂ ਵੀ, ਤੁਸੀਂ ਪੌੜੀਆਂ ਦੇ ਨਾਲ ਵੀ ਜਾ ਸਕਦੇ ਹਾਂ ਅਤੇ ਲਿਫਟ ਦੇ ਨਾਲ ਵੀ ਜਾ ਸਕਦੇ ਹਾਂ। ਲਿਫਟ ਦੇ ਨਾਲ ਜੇ ਜਾਣਾ ਤਾਂ ਟਿਕਟ ਤੁਹਾਨੂੰ ਥੋੜ੍ਹੀ ਐਕਸਟਰਾ ਲੱਗੂਗੇ ਪੈਸੇ, ਅਤੇ ਵਧੀਆ ਬਾਕੀ ਦੇਖਦੇ ਹਾਂ ਜਾ ਕੇ ਉੱਥੇ ਕੀ ਹਿਸਾਬ ਕਿਤਾਬ ਆ। ਤਾਂ ਦੋਸਤੋ ਆਹ ਤੁਸੀਂ ਦੇਖ ਸਕਦੇ ਹੋ ਆਹ ਆਈਫਲ ਟਾਵਰ ਦੇ ਉੱਪਰ ਜਾਣ ਦੀ ਜਗ੍ਹਾ, ਜੇ ਤੁਸੀਂ ਇੱਥੇ ਤੱਕ ਜਾਣਾ ਆ ਤਾਂ ਤੁਹਾਡੇ ਆਹ ਪੈਸੇ ਲੱਗਣੇ ਆ, ਜੇ ਤੁਸੀਂ ਇੱਥੇ ਤੱਕ ਜਾਣਾ ਤਾਂ ਤੁਹਾਡੇ ਆਹ ਪੈਸੇ ਲੱਗਣੇ, ਅਤੇ ਬਾਕੀ ਜਿੱਦਾਂ ਹੁਣ ਮੇਰੀ 23 ਸਾਲ ਉਮਰ ਆ ਅਤੇ ਆਪਾਂ ਆਹ ਵਾਲਾ ਜਾਣਾ ਤਾਂ ਆਪਾਂ ਨੂੰ 14 ਲੱਗਣੇ ਆਪਾਂ ਉੱਪਰ ਜਾਣ ਤੱਕ। ਜੇ ਤੁਸੀਂ ਚੇਅਰ ਨਾਲ ਜਾਣਾ ਤਾਂ ਤੁਹਾਨੂੰ ਇੱਦਾਂ ਲੱਗੂ, ਵੇਟ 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 ਵੇਟ, ਹਾਂ 14 ਯੂਰੋ 10 ਲੱਗਣੇ, 14.6। ਤੁਸੀਂ ਆਹ ਇੱਕ ਵਾਰੀ ਦੇਖ ਲਿਓ ਇਹਦੇ ਹਿਸਾਬ ਨਾਲ, ਤਾਂ ਆਪਾਂ ਹੁਣ ਜਾ ਕੇ ਐਂਟਰੀ ਇੱਧਰੋਂ ਕਰਦੇ ਹਾਂ ਅਤੇ ਅੰਦਰ ਜਾ ਕੇ ਦੇਖਦੇ ਹਾਂ, ਟਿਕਟ ਅੰਦਰ ਜਾ ਕੇ ਕਰਾਉਂਦੇ ਹਾਂ। ਜੇ 24 ਸਾਲ ਤੋਂ ਉਮਰ ਜ਼ਿਆਦਾ ਆ ਤਾਂ ਤੁਹਾਡੇ 28 ਲੱਗਣੇ ਯੂਰੋ। ਬਾਕੀ ਹੁਣ ਆਪਾਂ ਇੱਧਰੋਂ ਐਂਟਰੀ ਕਰਦੇ ਹਾਂ, ਅਤੇ ਆਹ ਦੇਖੋ ਜਿਹਨਾਂ ਕੋਲ ਟਿਕਟ ਆ ਉਹ ਇੱਧਰਲੀ ਸਾਈਡ ਜਾਣ, ਜਿਹਨਾਂ ਕੋਲ ਨਹੀਂ ਟਿਕਟ ਉਹ ਇੱਧਰਲੀ ਸਾਈਡ। ਹੁਣ ਆਪਾਂ ਨੇ ਕੋਈ ਟਿਕਟ ਹੈ ਨਹੀਂ ਤਾਂ ਆਪਾਂ ਇੱਧਰਲੀ ਸਾਈਡ ਜਾਂਦੇ ਹਾਂ। ਮੈਨੂੰ ਲੱਗਦਾ ਉੱਥੇ ਭੀੜ ਬਹੁਤ ਹੋਣੀ ਆ, ਅਤੇ ਕਿ ਜੇ ਤਾਂ ਘੱਟ ਭੀੜ ਹੋਈ ਤਾਂ ਫਿਰ ਤਾਂ ਠੀਕ ਆ, ਜੇ ਜ਼ਿਆਦਾ ਭੀੜ ਹੋਈ ਫਿਰ ਬਹੁਤ ਮੁਸ਼ਕਿਲ ਹੋ ਜਾਣਾ। ਹੁਣ ਜਾ ਕੇ ਦੇਖਦੇ ਹਾਂ, ਟਿਕਟ ਲੈਂਦੇ ਫਿਲਹਾਲ ਜਾ ਕੇ, ਅਤੇ ਇੱਥੇ ਤਾਂ ਘੱਟ ਹੀ ਭੀੜ ਹੈਗੀ ਆ, ਦੇਖ ਸਕਦੇ ਹੋ ਭੀੜ ਬਹੁਤ ਇੰਨੀ ਜ਼ਿਆਦਾ ਨਹੀਂ ਹੈਗੀ, ਅਤੇ ਹੁਣ ਇੱਥੇ ਜਾ ਕੇ ਦੇਖਦੇ ਹਾਂ ਕੀ ਹਿਸਾਬ ਆ। ਬਾਕੀ ਤੁਸੀਂ ਆਹ ਦੇਖ ਸਕਦੇ ਹੋ ਆਈਫਲ ਟਾਵਰ, ਸਿਕਿਉਰਿਟੀ ਚੈੱਕ ਹੋ ਕੇ ਫਿਰ ਤੁਹਾਡੀ ਐਂਟਰੀ ਹੋਏਗੀ ਅੰਦਰ, ਤਾਂ ਆਪਾਂ ਸਿਕਿਉਰਿਟੀ ਚੈੱਕ ਕਰਵਾ ਕੇ ਹੁਣ ਅੰਦਰ ਆ ਗਏ ਹਾਂ। ਆਈ ਥਿੰਕ ਟਿਕਟ ਅੰਦਰੋਂ ਜਾ ਕੇ ਲੈਣੀ ਪੈਣੀ ਜਾਂ ਅੰਦਰ ਜਾ ਕੇ ਲੈਣੀ ਪੈਣੀ ਆਪਾਂ ਨੂੰ ਟਿਕਟ ਹੁਣ ਅੰਦਰ ਜਾ ਕੇ। ਓਹੋ ਭੀੜ ਹੀ ਕਾਫੀ ਆ ਦੇਖ ਲਓ, ਵਿਊ ਤਾਂ ਕਾਫੀ ਵਧੀਆ, ਜ਼ਰੂਰ ਆਓ ਯਾਰ, ਵਧੀਆ ਵਿਊ, ਪਰ ਇਕੱਲੇ ਨਾ ਆਇਓ ਬਸ। ਬਾਕੀ ਤਾਂ ਦੇਖਦੇ ਜਾ ਕੇ ਹੁਣ ਕੀ ਹਿਸਾਬ ਆ। ਹਾਂ ਦੋਸਤੋ ਦੇਖ ਲਓ ਭੀੜ ਕਾਫੀ ਆ, ਇੱਥੋਂ ਟਿਕਟ ਮਿਲਣੀ ਆਪਣੀ ਤਾਂ ਇੱਥੇ ਲੈਣੀ ਵੀ ਬਣਦੀ, ਕੋਈ ਨਹੀਂ ਵੇਟ ਕਰਦੇ ਹਾਂ ਭੀੜ ਦਾ, ਕੋਈ ਚੱਕਰ ਨਹੀਂ, ਜਾਣਾ ਬਣਦਾ ਇੱਥੇ ਤੱਕ ਜਾਣਾ ਬਣਦਾ, ਕੋਈ ਗੱਲ ਨਹੀਂ, ਵੇਟ ਕਰਦੇ, ਘੰਟਾ ਡੇਢ ਘੰਟਾ ਲੱਗ ਜਾਏਗਾ, ਆਪਾਂ ਨੂੰ ਟਿਕਟ ਲੈ ਕੇ ਹਟਾਂਗੇ, ਲੈਣਾ ਇੱਦਾਂ ਜਿੱਦਾਂ ਜ਼ਿਗਜ਼ੈਗ ਲੈਣਾ ਲੱਗਿਆ ਇੱਦਾਂ ਇੱਦਾਂ। ਹਾਂਜੀ ਦੋਸਤੋ ਆਪਣੀ ਐਂਟਰੀ ਹੋ ਗਈ ਆ, ਟਿਕਟ ਵਗੈਰਾ ਲੈ ਲਈ ਆ, ਪੂਰਾ ਆਲਮੋਸਟ ਇੱਕ ਘੰਟਾ ਲੱਗ ਗਿਆ ਆਪਾਂ ਨੂੰ ਟਿਕਟ ਲੈਣ ਲਈ, ਅਤੇ ਮੈਨੂੰ ਮਿਲੀ ਹੈ 10.70 ਮਤਲਬ 10 ਯੂਰੋ ਦੀ ਮਿਲ ਗਈ ਆਪਾਂ ਨੂੰ ਟਿਕਟ, ਅਤੇ ਆਈ ਡੀ ਦਿਖਾਈ ਕਿਉਂਕਿ ਮੇਰੀ ਉਮਰ 22-23 ਸਾਲ ਆ, ਤਾਂ ਫਿਰ ਜਿਹੜੀ 24 ਸਾਲ ਤੋਂ ਥੱਲੇ ਆ ਅਤੇ 10 ਸਾਲ ਤੋਂ ਉੱਤੇ ਆ ਉਹਦੀ ਟਿਕਟ ਘੱਟ ਲੱਗਦੀ ਆ, 24 ਸਾਲ ਦੇ ਉੱਤੇ ਵਾਲੇ ਦੀ ਟਿਕਟ ਜ਼ਿਆਦਾ ਲੱਗਦੀ, ਤਾਂ ਆਪਣਾ ਜੇ ਆਈ ਡੀ ਪਰੂਫ ਨਾਲ ਰੱਖਿਓ ਤਾਂ ਟਿਕਟ ਤੁਸੀਂ ਲੈ ਸਕਦੇ ਹੋ। ਅਤੇ ਹੁਣ ਆਪਾਂ
ਸਟੇਅਰਸ ਨਾਲ ਚੜ੍ਹ ਕੇ ਜਾਣਾ ਅਤੇ ਉਸ ਤੋਂ ਬਾਅਦ ਆਪਾਂ ਜਾਣਾ ਉਹਦੇ ਨਾਲ ਲਿਫਟ ਦੇ ਨਾਲ। ਆਹ ਤੁਸੀਂ ਦੇਖ ਸਕਦੇ ਹੋ ਸਟੇਅਰਸ, ਕਹਿੰਦੇ ਸਟੇਅਰਸ ਦੇ ਨਾਲ ਚੜ੍ਹਨ ਲਈ 15 ਮਿੰਟ ਲੱਗ ਜਾਣੇ ਟੋਟਲ ਤੁਹਾਨੂੰ, ਬਾਕੀ ਦੇਖਦੇ ਕੀ ਹਿਸਾਬ ਕਿਤਾਬ ਵਾ। ਲੱਗਦਾ ਪਹੁੰਚ ਗਏ ਫਸਟ ਸਟੋਪ 'ਤੇ। ਓ ਭਾਈ ਕਾਫੀ ਵੱਡਾ ਆ ਭਾਈ, ਕਾਫੀ ਉੱਤੇ ਆ ਗਏ ਆਪਾਂ, ਹਜੇ ਹੋਰ ਉੱਤੇ ਜਾਣਾ। ਵਾਓ ਵਾਟ ਏ ਵਿਊ, ਇਹ ਪਤਾ ਨਹੀਂ ਕੀ ਆ, ਗ੍ਰੈਂਡ ਪਤਾ ਨਹੀਂ। ਅੱਛਾ ਅੱਛਾ, ਪਿਆਸ ਲੱਗੀ ਪਾਣੀ ਲੈ ਲੈਂਦੇ ਹਾਂ ਇੱਥੋਂ ਪਾਣੀ। ਸੋ ਪਿਆਸ ਕਾਫੀ ਲੱਗ ਗਈ ਸੀਗੀ, ਆਪਾਂ ਪਾਣੀ ਦੀ ਬੋਤਲ ਲਈ ਆ 6 ਯੂਰੋ ਦੀ, ਉੱਪਰ ਆ ਕੇ ਥੋੜ੍ਹਾ ਕੰਮ ਮਹਿੰਗਾ ਆ, ਟਰਾਈ ਕਰਿਓ ਥੱਲੇ ਲੈ ਆਇਓ, ਮੇਰੇ ਤੋਂ ਮੁੱਕ ਗਈ ਸੀ ਥੱਲੇ ਤਾਂ ਫਿਰ ਉੱਪਰੋਂ ਲੈਣੀ ਪਈ। ਬਾਕੀ ਹੁਣ ਆਪਾਂ ਨੂੰ ਇੱਧਰੋਂ ਐਂਟਰੀ ਕਰਨੀ ਪੈਣੀ ਆ ਹੋਰ ਉੱਪਰ ਜਾਣ ਦੀ, ਬਾਕੀ ਇੱਥੇ ਦੇਖਦੇ ਕੀ ਹਿਸਾਬ ਆ। ਹੁਣ ਫਿਰ ਦੁਬਾਰਾ ਸਟੇਅਰ ਚੜ੍ਹਨੀਆਂ ਪੈਣੀਆਂ ਆਪਾਂ ਨੂੰ, ਹਾਂਜੀ ਦੋਸਤੋ ਆਪਾਂ ਪਹੁੰਚ ਗਏ ਹਾਂ ਸੈਕਿੰਡ ਫਲੋਰ 'ਤੇ, ਸੈਕਿੰਡ ਟੋਪ 'ਤੇ, ਹਜੇ ਉੱਥੇ ਜਾਣਾ ਆ, ਲੇਕਿਨ ਸੈਕਿੰਡ ਵੀ ਕਾਫੀ ਉੱਚਾ ਆ, ਦੇਖ ਸਕਦੇ ਹੋ ਤੁਸੀਂ ਵਿਊ ਦੇਖ ਲਓ। ਕਾਫੀ ਵੱਡਾ ਆ, ਕਾਫੀ ਉੱਚਾਈ 'ਤੇ ਆਪਾਂ ਆ ਗਏ ਹਾਂ, ਪੌੜੀਆਂ ਚੜ੍ਹ ਕੇ ਹੀ ਆਏ ਫਿਲਹਾਲ, ਅਤੇ ਇੱਕ ਵਾਰੀ ਹੋਰ ਜਾਣਾ ਉੱਪਰ, ਹਜੇ ਪੌੜੀਆਂ ਚੜ੍ਹ ਕੇ ਜਾ ਹੋਣਾ, ਬਾਕੀ ਦੇਖਦੇ ਜਾ ਕੇ ਕੀ ਹਿਸਾਬ ਆ। ਇੱਥੋਂ ਦੀ ਜਾ ਹੋਣਾ, ਭੀੜ ਕਾਫੀ ਇਹਦੇ ਉੱਤੇ ਵੀ, ਅਤੇ ਬਹੁਤ ਵਧੀਆ ਯਾਰ ਵਿਊ, ਪਸੀਨਾ ਫੁੱਲ ਆਇਆ ਹੋਇਆ ਆਪਾਂ ਨੂੰ, ਅਤੇ ਕ੍ਰੈਮਸ ਵੀ ਆ ਗਏ ਆ ਲੱਤਾਂ 'ਚ ਪੱਟਾਂ 'ਤੇ, ਪਰ ਕੋਈ ਨਹੀਂ, ਕਿਹੜਾ ਰੋਜ਼ ਰੋਜ਼ ਜਾਣਾ ਆਪਾਂ। ਉੱਪਰ ਜਾਣ ਲਈ ਹੁਣ ਆਪਾਂ ਸੀਡੀ ਪੌੜੀਆਂ ਚੜ੍ਹ ਕੇ ਆਏ ਸੀਗੇ, ਅਤੇ ਹੁਣ ਉੱਪਰ ਜਾਣ ਲਈ ਇੱਥੇ ਆਪਾਂ ਨੂੰ ਲਿਫਟ 'ਚ ਜਾਣਾ ਪੈਣਾ, ਤਾਂ ਉਹਦੇ ਲਈ ਕਾਫੀ ਲਾਈਨ ਲੱਗੀ ਆ, ਉਹਦੀ ਹੁਣ ਵੇਟਿੰਗ ਚੱਲ ਰਹੀ ਆ, ਦੇਖੋ ਕਦੋਂ ਤੱਕ ਵਾਰੀ ਆਉਂਦੀ। ਬਾਕੀ ਆਪਾਂ ਕਰ ਰਹੇ ਹਾਂ ਵੇਟ, ਦੋਸਤੋ ਆਪਾਂ ਆ ਚੁੱਕੇ ਹਾਂ ਸਭ ਤੋਂ ਹਾਈਐਸਟ ਪੁਆਇੰਟ 'ਤੇ ਇਹਦੇ ਆਈਫਲ ਟਾਵਰ ਦੇ, ਅਤੇ ਕਾਫੀ ਉੱਚਾਈ 'ਤੇ ਆ, ਐਟਲੀਸਟ ਦੇਖ ਹੀ ਸਕਦੇ, ਇੱਕ ਮਿੰਟ ਤੁਸੀਂ ਥੱਲੇ ਦੇਖ ਲਓ। ਕਾਫੀ ਚਾਹੀਦੇ ਆ, regarde le trocadéro, on va y aller tout à l'heure. Ça c'est trop, regarde ça, on va voir là, c'est le trocadéro, ce que tu vois là. ਇਹ ਵੀ ਆਈ ਥਿੰਕ ਲੈਣ ਲੱਗੀ, ਪਤਾ ਨਹੀਂ ਕਾਹਦੀ, ਸ਼ਾਇਦ ਉੱਤੇ ਜਾਣ ਦੀ ਆ, ਦੇਖਦੇ ਜਾ ਕੇ ਕੀ ਕਾਹਦੀ ਆ ਲੈਣ, ਇਹ ਨਹੀਂ ਆਈ ਥਿੰਕ ਇੱਧਰੋਂ ਜਾ ਹੁੰਦਾ ਉੱਪਰ। ਓਪਨ ਆ ਉੱਪਰ, ਅਤੇ ਵਾਹਵਾ ਹਵਾ ਚੱਲ ਰਹੀ ਇੱਥੇ, ਸਾਜੀ ਵਾਕਈ ਪੈਸੇ ਲਾਇਆ ਦਾ ਮੁੱਲ ਪੈ ਰਿਹਾ। ਵਾਹ ਹਵਾ ਚੱਲ ਰਹੀ ਆ,
ਤੇ ਡਰਿੰਕ ਵਗੈਰਾ ਵੀ ਆਪਾਂ ਇੱਥੋਂ ਲੈ ਸਕਦੇ ਬਟ ਕਾਫੀ ਕੋਸਟਲੀ ਹੁੰਦੀ ਆ ਕਿਉਂਕਿ ਫਾਇਦਾ ਨਹੀਂ ਆਪਾਂ ਉਦਾਂ ਵੀ ਨਹੀਂ ਪੀਨੇ ਤੇ ਵਿਊ ਦੇਖ ਲਓ ਤੁਸੀਂ ਹਰ ਇੱਕ ਪਾਸੇ ਉਹਨਾਂ ਨੂੰ ਵਿਊ ਦਿਖਾ ਦੇਣਾ टेलीस्कोप जहाँ भी है इन्हें भी आप जरूर कोई चीज़ देखनी है देख सकते हैं। आई थिंक कोई चर्च है ना दी मेन वाली जी बाकी रिवर क्रूज उसे देख सकते जोड़ा भी आ रहा पेरिस जरूर आओ तो आईफिल टावर के उत्ते जरूर आओ भावें टाइम लगता पर मुल है यार पूरा ਫੁੱਲ ਨਜ਼ਾਰੇ ਆ ਨਾਲੇ ਹਵਾ ਵੀ ਬਹੁਤ ਵਧੀਆ ਚੱਲ ਰਹੀ ਹੈ ਅਤੇ ਵਿਊ ਵੀ ਬਹੁਤ ਵਧੀਆ ਉੱਪਰ ਜ਼ਰੂਰ ਆਓ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ ਥੱਲੇ ਲੈਣ ਦੇ ਵਿੱਚ ਅਤੇ ਉੱਦਾਂ ਓਵਰਆਲ ਮਤਲਬ 2 ਘੰਟੇ ਤੁਹਾਨੂੰ ਲੱਗ ਜਾਣੇ ਉੱਪਰ ਔਨ ਟੋਪ ਤੱਕ ਆਉਣ ਤੱਕ ਅਤੇ ਪਰ ਜ਼ਰੂਰ ਆਓ ਠੀਕ ਆ ਭਾਅ ਜੀ ਤਾਂ ਦੋਸਤੋ ਇਹਦੀ ਹਾਈਟ ਹੈਗੀ 330 ਮੀਟਰ ਆਈਫਿਲ ਟਾਵਰ ਦੀ ਆ ਇੱਥੇ ਇਹਨਾਂ ਨੇ ਲਿਖਿਆ ਹੋਇਆ ਹੋਰ ਵੀ ਕਾਫੀ ਕੁਛ ਆ ਅਤੇ ਇੱਦਾਂ ਲਿਫਟ ਵਗੈਰਾ ਲੱਗੀਆਂ ਹੋਈਆਂ ਆ ਵੀ ਇੱਕ ਇਹ ਲੱਗੀ 4 ਲਿਫਟ ਇੱਦਾਂ ਲੱਗੀਆਂ ਆਪਣੀਆਂ 1 2 3 4 ਉਹ 2 ਉੱਤੇ ਉਹਨੂੰ ਥੱਲੇ ਉਹਨੂੰ ਇੱਦਾਂ ਹੀ ਮਤਲਬ ਜਿਹੜੀ ਉੱਪਰ ਜਾਂਦੀ ਹੈ ਬੰਦੇ ਲੈ ਕੇ ਵੀ ਆਈ ਜਾਂਦੀ ਲੈ ਕੇ ਥੱਲੇ ਵੀ ਜਾਈ ਜਾਂਦੀ ਇੱਦਾਂ ਹਿਸਾਬ ਥੱਲੇ ਆ ਤੁਹਾਨੂੰ ਦਿਖਾ ਦਿੰਦੇ ਸ਼ਾਇਦ ਇੱਕ ਆਊਗੀ ਹੁਣ ਦੇਖੋ ਉਹ ਆ ਗਈ ਜਿੱਦਾਂ ਥੱਲੇ ਜਾਣ ਲਈ ਜਾ ਰਹੇ ਨੇ ਪੱਕੇ ਆਪਾਂ ਇੱਧਰੋਂ ਥੱਲੇ ਜਾਣਾ ਜਾਂ ਇਹ ਆਊਗੀ ਜਾਂ ਇੱਧਰ ਵਾਲੀ ਆਊਗੀ ਭੀੜ ਕਾਫੀ ਹੈ ਇੱਥੇ ਤੁਸੀਂ ਪਿੱਛੇ ਦੇਖ ਸਕਦੇ ਹੋ ਕਾਫੀ ਭੀੜ ਹੈ ਉੱਧਰ ਵੀ ਇਹਦੇ ਵਿੱਚ ਆਪਾਂ ਇੱਦਾਂ ਚੱਲ ਜਾਂਦੇ ਇੱਦਾਂ ਓਪਰੇਟਰ ਹੁੰਦੇ ਆ ਅਤੇ ਜਿੰਨੇ ਕੁ ਬੰਦੇ ਆਏ ਨੇ ਉਹਨਾਂ ਦੇ 19 ਬੈਗ ਵਿੱਚ ਅਤੇ ਆਪਾਂ ਥੱਲੇ ਚੱਲ ਜਾਂਦੇ ਹੁਣ ਇੱਧਰੋਂ ਮੈਂ ਤੁਹਾਨੂੰ ਦਿਖਾਉਂਦਾ ਬਾਹਰ 330 ਮੀਟਰ ਆ ਇਹਦੀ ਉਚਾਈ ਬਾਕੀ ਕਾਫੀ ਆ ਆਪਾਂ ਨੂੰ ਉੱਦਾਂ ਦੂਰੋਂ ਫੋਟੋਆਂ ਫੋਟੋਆਂ 'ਚ ਲੱਗਦਾ ਕਿ ਇੰਨਾ ਲੰਬਾ ਇੰਨਾ ਵੀ ਹੈ ਨਹੀਂ ਬਟ ਕਾਫੀ ਉਚਾਈ ਹੈਗੀ ਇਹਦੀ ਤੁਸੀਂ ਆਪ ਹੀ ਦੇਖ ਲਓ ਕਿੰਨੀ ਦੇਰ ਲਿਫਟ ਨਹੀਂ ਜਾਣਾ ਥੱਲੇ ਬਾਅਦ ਵਿੱਚ ਆਪਾਂ ਫਿਰ ਪੌੜੀਆਂ 'ਤੇ ਹੋ ਜਾਣਾ ਥੱਲੇ Là, on va On a déjà descendu de presque 100 mètres. Tu vois? On a descendu de 100 mètres. Oh, d'accord. Et tu as dit que tu allais être capable. On arrive au deuxième. On a descendu 100 mètres et quelques. Et voilà, on peut faire un tour des étages. ਹੁਣ ਰੁਕਣੀ ਆ ਕਿਉਂਕਿ ਆ ਸੈਕਿੰਡ ਟੋਪ ਆ ਗਿਆ ਸੈਕਿੰਡ ਜਿਹੜਾ ਆ ਟੋਪ ਆ ਇਹਦਾ ਫਸਟ ਟੋਪ ਸੈਕਿੰਡ ਟੋਪ ਆਪਾਂ ਲਾਸਟ ਟੋਪ ਤੇ ਦੇ ਦਿੰਦੇ ਹੁਣ ਇੱਧਰੋਂ ਓਪਨ ਹੋ ਜਾਣੀ ਇੱਧਰੋਂ ਆਪਣਾ ਐਗਜ਼ਿਟ ਆ ਤੁਸੀਂ ਦੇਖ ਲਓ ਭੀੜ ਦੇਖੋ ਕਿੰਨੀ ਆ ਸੈਕਿੰਡ ਟੋਪ ਦੇ ਵੀ ਕਾਫੀ ਭੀੜ ਆ ਹੁਣ ਇੱਥੋਂ ਆਪਾਂ ਜਾਂ ਤਾਂ ਥੱਲੇ ਪੌੜੀਆਂ ਨਾਲ ਜਾਵਾਂਗੇ ਜਾਂ ਤਾਂ ਲਿਫਟ ਨਾਲ ਜਾ ਸਕਦੇ ਹਾਂ ਪਰ ਆਪਾਂ ਪ੍ਰੈਫਰ ਕਰਦੇ ਪੌੜੀਆਂ ਨਾਲ ਹੀ ਜਾਵਾਂਗੇ ਸ਼ੋਪਿੰਗ ਵੀ ਕਰ ਸਕਦੇ ਆਪਾਂ ਇੱਥੋਂ ਬਟ ਆਪਾਂ ਨੂੰ ਲੋੜ ਨਹੀਂ ਆਪਾਂ ਹੁਣ ਸਿੱਧਾ ਥੱਲੇ ਨੂੰ ਜਾਣਾ ਦੇਖਦੇ ਹਾਂ ਆਈ ਥਿੰਕ ਇੱਧਰਲੀ ਸਾਈਡ ਆ ਪੌੜੀਆਂ ਚੈੱਕ ਕਰਦੇ ਹਾਂ ਕਿੱਥੇ ਇਹਨੂੰ ਜਾਂ ਇੱਧਰ ਸਾਈਡ ਚਲੋ ਜੀ ਆਪਾਂ ਹੁਣ ਸਾਰਾ ਇਹ ਦੇਖ ਤਾਂ ਲਿਆ ਹੀ ਆ ਅਤੇ ਹੁਣ ਫਿਲਹਾਲ ਆਪਾਂ ਜਾਂਦੇ ਥੱਲੇ ਬਾਕੀ ਦੇਖਦੇ ਹੋਰ ਇੱਕ ਅੱਧਾ ਸ਼ਾਇਦ ਜੇ ਟਾਈਮ ਲੱਗਦਾ ਤਾਂ ਰਿਵਰ ਕਰੂਜ਼ ਅੱਜ ਕਰ ਲਾਂਗੇ ਬਾਕੀ ਦੇਖੋ ਕੀ ਬਣਦਾ ਇੱਦਾਂ ਦੀਆਂ ਪੌੜੀਆਂ ਆ ਬਾਕੀ ਦੇਖੋ ਸਾਰੇ ਥੱਲੇ ਜਾ ਰਹੇ ਨੇ
ਤੇ ਇਧਰੋਂ ਹੀ ਉੱਪਰ ਆ ਰਹੇ ਨੇ ਆਪਾਂ ਇੱਦਾਂ ਹੀ ਹੁਣ ਜਾਣਾ ਘੱਟੋ ਘੱਟ ਆਈ ਥਿੰਕ 30-40 ਪੌੜੀਆਂ ਆ ਆਪਣੀਆਂ ਚਲੋ ਸਾਨੂੰ ਆਪਾਂ ਥੱਲੇ ਜਾਣਾ तो वीडियो इदा काफ़ी लंबी होनी इस करके फिर मैं तुम्हें बिच बिचों दिखा रहा नहीं तो बहुत ज़्यादा लंबी हो जाने वीडियो तो करके मैं थोड़े थोड़े शॉर्ट्स बिच पा रहा ये जी साढ़े टैरस तो व्यू आ होटल दे बहुत नाइस आ बाकी इधर भी बहुत वधिया माहौल रात का बहुत ज़्यादा वधिया हाँ जी दोस्तों अपना आ रूम आ ते ओ वॉशरूम आ ये शॉवर रूम आ बाकी इदा अपने डबल बैड होंगे आ इतें कपल आ एक भी कपल है इतने दो मुंडे आ अपनी अपने वाला आए आ इतें भी एक कुड़ी सी उधर भी कुड़ी कुड़ी तीन कुड़िया सी इधर अपने तो कोई चक्कर नहीं आ थोड़ा ऑकवर्ड सी सुन ली पर चलो आदत पै गए थे कोई गल नहीं बट वधिया सी रूममेट्स भी वधिया सी तो कोई गल नहीं इदा दी बाकी तुसीं देख सकते हो जे तो घट पैसे काम सारना तो आ वधिया आ अदरवाइज आप बुक कर सकते हैं नाइट सिंगल रूम वो थोड़ा एक्सपेंसिव पै जाता।